मैं सुखविंदर सिंह, फिट इंस्ट्रक्टर, गवर्नमेंट आई टी बरनाला, अज तुहाडे लई एक होर वीडियो लैके आए हाँ। चैप्टर ड्रिलिंग एंड ड्रिलिंग मशीन, जिस वीडियो विच आपां अज हेठ लिखे टॉपिक है जिहड़ी उह कवर करांगे, जिवें कि ड्रिल मटीरियल, ड्रिल है जिहड़ी उह किहड़े किहड़े मटीरियल दे बने हुंदे हन, ड्रिल एंगल फॉर डिफरेंट मटीरियल, किहड़े किहड़े मटीरियल लई किन्ना किन्ना जिहड़ा ड्रिल दा उह कटिंग एंगल जां क्लीयरेंस एंगल रखा जांदा है। नंबर 3 ते ड्रिल साइजिस, ड्रिल दे साइज किहड़े किहड़े हुंदे हन, किन्ने तों किन्ने नंबर तक दे साइज हुंदे हन ड्रिल दे। नंबर 4 ते कटिंग स्पीड, कटिंग स्पीड की हुंदी है। नंबर 5 ते फीड रेट, फीड रेट है जिहड़ी उह की हुंदी है। अते नंबर 6 ते ड्रिल होल्डिंग डिवाइसिस, ड्रिल नूं आपां कित्थे किवें किवें किहड़ियां किहड़ियां डिवाइसिस 'च आपां होल्ड कर सकते हाँ, ये चीज़ां आपां अज इस वीडियो विच कवर करांगे। शुरू करदे हाँ सब तो पहला ड्रिल मटीरियल। ड्रिल मटीरियल शुरू करन तों पहलां सानूं एक मैं जानकारी दे दां वी ड्रिलिंग हुंदी की है। जॉब विच कई प्रकार दे उद्देश दे लई कई प्रकार दीआं प्रक्रियां कीतीआं जांदीआं हन, जिस विच एक प्रक्रिया सुराख करना भी है जिस नूं ड्रिलिंग कहिंदे हन, जिस दे लई ड्रिल नामक औजार की वरतों की जाती है। कहन दा भाव तुसीं समझ ही गए होंगे भी जो एक जॉब दे विच सुराख करना है उहनूं आपां ड्रिलिंग कहिंदे हां। ड्रिलिंग करन दे लई आपां नूं एक ड्रिल दी जां ड्रिल बिट की जरूरत होंदी है। ड्रिलिंग का सिद्धांत की है भी ड्रिलिंग होंदी किवें है, वह होंदा सिद्धांत, प्रिंसीपल ऑफ ड्रिलिंग। ड्रिलिंग नामक टूल नूं घुमा के नीचे वल दबाव पाउंदे होए धातु नूं कटदा होया कम खंड मतलब जॉब विच प्रवेश करदा है। जदों आपां तुसीं सारे ने ड्रिलिंग कर ही चुके होवोगे हुण तक, ड्रिलिंग करते समय ड्रिल एक घूमदा हुंदा है, घूमदा घूमदा हो आपां नीचे वल नूं प्रैशर पाउंदे आ, भार दबाव पाउंदे आ उसके उपर हैंडल थ्रू, तो वह कटदा होया जॉब विच प्रवेश कर जाता है। ये एक इसका सिद्धांत होंदा है ड्रिलिंग का। तो हुण आपां गल करदे आ ड्रिल मटीरियल लई। नरम धातुआं सॉफ्ट मटीरियल जिहड़े हुंदे आ विच सुराख कर लई ड्रिल हमेशा हाई कार्बन स्टील दे बने हुंदे हन, अते सख्त धातु जिहड़े हार्ड मटीरियल हुंदे हन उन्हां विच सुराख करन दे लई ड्रिल हमेशा गति इस्पात मतलब हाई स्पीड स्टील दे बने हुंदे हन। बहुत उत्पादन कम्मां विच ड्रिल दे पॉइंट नूं सुरक्षित रखन दे लई कार्बाइड टिप वाले ड्रिल दी वरतों भी कीती जांदी है। हुण इत्थे आपां विस्तार च दस दईए जिहड़े सॉफ्ट मटीरियल ने जिवें तांबा हो गया, पित्तल हो गई, उन्हां विच ड्रिल जां लक्कड़ हो गई, उन्हां दे जिहड़े ड्रिल ने आपां उह हाई कार्बन स्टील दे बनाउणे आ, क्योंकि हाई कार्बन स्टील आ जिहड़ा उह सस्ता पैंदा आपां नूं। ते अगर आपां ने ड्रिल हार्ड मटीरियल च करना जिवें माइल्ड स्टील आ, जिन्ना भी तुसीं लोहा आम तौर पर वरते हो तुहाडे कोल फ्लैट आउंदी आ जिते तुसीं वर्क करदे हो वर्कशाप च, उह सारी माइल्ड स्टील दी बनी हुंदी है, उन्हां च सराख करन लई आपां हाई स्पीड स्टील दे ड्रिल वरतदे हां। जेकर तुसीं ध्यान दित्ता होगा जदों ड्रिल शुरू करदे हो जिहड़ा ड्रिल बिट हुंदा तुहाडा उस दे उपर उसका साइज भी लिखिया हुंदा जिवें 8 mm, 10 mm, ते उसका मटीरियल भी लिखा हुंदा, उस ते लिखा हुंदा है HSS मतलब हाई स्पीड स्टील। उस तो बाद आपां गल करदे हां कार्बाइड टिप ड्रिल दी। कार्बाइड टिप ड्रिल की हुंदी है, सिर्फ जिहड़ा आपां तुसीं जेकर पिछली वीडियो नहीं देखी ड्रिल बिट नोमनीकेचर दी, उसका लिंक मैं इस वीडियो के एंड दे उपर पाया होया है। उस विच दस्या सी भी ड्रिल दे 3 पार्ट हुंदे आ, शैंक, बॉडी ते पॉइंट। तां ओ जिहड़ा इत्थे गल करी जिहड़ा ओ पॉइंट हुंदा है ओ सिर्फ कार्बाइड टिप दा बनिया हुंदा, कार्बाइड टिप दा। कार्बाइड बहुत ही ज़्यादा सख्त मटीरियल आ,
ਇਹ ਸਿਰਫ ਹਾਰਡ ਜੋ ਮਟੀਰੀਅਲ ਨੇ ਜਿਵੇਂ ਹਾਈ ਕਾਰਬਨ ਸਟੀਲ ਡਰਿੱਲ ਕਰਨਾ ਉੱਥੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਇਹ ਬਹੁਤ ਕੋਸਟਲੀ ਹੁੰਦੇ ਨੇ ਇਸ ਲਈ ਆਪਾਂ ਇਹਨਾਂ ਦੀ ਵਰਤੋਂ ਸਿਰਫ ਹਾਰਡ ਮਟੀਰੀਅਲ ਵਾਸਤੇ ਹੀ ਬਹੁਤ ਜ਼ਿਆਦਾ ਹਾਰਡ ਮਟੀਰੀਅਲ ਵਾਸਤੇ ਹੀ ਕਰਦੇ ਹਾਂ ਆਮ ਤੌਰ 'ਤੇ ਜੋ ਆਪਣੇ ਵਰਕਸ਼ਾਪ ਦੇ ਵਿੱਚ ਜਿਹੜੇ ਡਰਿੱਲ ਵਰਤੇ ਜਾਂਦੇ ਨੇ ਉਹ ਸਾਰੇ ਹਾਈ ਸਪੀਡ ਸਟੀਲ ਦੇ ਬਣੇ ਹੁੰਦੇ ਹਨ ਡਰਿੱਲ ਮਟੀਰੀਅਲ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਡਰਿੱਲ ਐਂਗਲ ਦੀ ਜਿਨ੍ਹਾਂ ਨੂੰ ਕਟਿੰਗ ਐਂਗਲ ਬਾਰੇ ਨਹੀਂ ਪਤਾ ਜਾਂ ਕਲੀਅਰੈਂਸ ਐਂਗਲ ਬਾਰੇ ਨਹੀਂ ਪਤਾ ਇਹ ਕੀ ਹੁੰਦੇ ਨੇ ਤਾਂ ਮੇਰੀ ਇੱਕ ਵੀਡੀਓ ਹੋਰ ਬਣੀ ਹੋਈ ਹੈ ਜਿਸ ਦਾ ਲਿੰਕ ਇਸ ਵੀਡੀਓ ਦੇ ਐਂਡ ਦੇ ਉੱਪਰ ਹੈ ਡਰਿੱਲ ਬਿੱਟ ਨਿਊਮਲੀਕੇਚਰ ਉਹ ਤੁਸੀਂ ਯੂਟਿਊਬ 'ਤੇ ਸਰਚ ਮਾਰੋਗੇ ਤਾਂ ਤੁਹਾਨੂੰ ਸਾਰਾ ਇਹ ਪਤਾ ਲੱਗ ਜੂਗਾ ਵੀ ਕਟਿੰਗ ਐਂਗਲ ਕੀ ਹੁੰਦਾ ਕਲੀਅਰੈਂਸ ਐਂਗਲ ਕੀ ਹੁੰਦਾ ਉਹ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਤੁਸੀਂ ਉੱਥੋਂ ਦੇਖ ਸਕਦੇ ਹੋ ਵੀਡੀਓ ਤੋਂ ਵੀ ਕਟਿੰਗ ਐਂਗਲ ਕੀ ਹੁੰਦਾ ਕਿਵੇਂ ਉਹ ਕੰਮ ਕਰਦਾ ਕਲੀਅਰੈਂਸ ਐਂਗਲ ਕੀ ਹੁੰਦਾ ਕੀ ਉਹਦਾ ਫਾਇਦਾ ਹੁੰਦਾ ਉਹ ਚੀਜ਼ਾਂ ਤਾਂ ਜਿਹੜੇ ਡਰਿੱਲ ਦੇ ਐਂਗਲ ਨੇ ਆਮ ਤੌਰ 'ਤੇ ਜਿਹੜਾ ਡਰਿੱਲ ਦਾ ਐਂਗਲ ਆ ਉਹ 118 ਡਿਗਰੀ ਰੱਖਿਆ ਜਾਂਦਾ 118 ਡਿਗਰੀ ਅਤੇ ਜਿਹੜਾ ਕਲੀਅਰੈਂਸ ਐਂਗਲ ਆ ਉਹ ਆਮ ਤੌਰ 'ਤੇ 12 ਡਿਗਰੀ ਰੱਖਿਆ ਜਾਂਦਾ ਤਾਂ ਇੱਥੇ ਆਪਾਂ ਗੱਲ ਕਰੀਏ ਮੈਟਲ ਦੀ ਜੇਕਰ ਹਾਰਡ ਮੈਟਲ ਹੈ ਜਿਵੇਂ ਹਾਈ ਕਾਰਬਨ ਸਟੀਲ ਹੈ ਤਾਂ ਉਸਦਾ ਕਟਿੰਗ ਐਂਗਲ 150 ਡਿਗਰੀ ਹੁੰਦਾ ਹੈ ਅਤੇ ਕਲੀਅਰੈਂਸ ਐਂਗਲ 7 ਡਿਗਰੀ ਦੇ ਕਰੀਬ ਹੁੰਦਾ ਹੈ ਜਿਹੜੇ ਮੀਡੀਅਮ ਹਾਰਡ ਮਟੀਰੀਅਲ ਨੇ ਜਿਵੇਂ ਫੋਰਜ ਸਟੀਲ ਹੈ ਉੱਥੇ ਕਟਿੰਗ ਐਂਗਲ 125 ਡਿਗਰੀ ਅਤੇ ਕਲੀਅਰੈਂਸ ਐਂਗਲ 10 ਡਿਗਰੀ ਜਿਹੜੇ ਜਨਰਲੀ ਵਰਕ ਐਜ ਮਾਈਲਡ ਸਟੀਲ ਜਿੰਨਾ ਵੀ ਲੋਹਾ ਆਮ ਤੌਰ 'ਤੇ ਘਰਾਂ ਵਿੱਚ ਵਰਤਿਆ ਜਾਂਦਾ ਗੇਟ ਬਣਾਉਣ ਦੇ ਲਈ ਠੀਕ ਹੈ ਕੋਈ ਐਂਗਲ ਬਣਾਉਣ ਦੇ ਲਈ ਜਾਂ ਤੁਸੀਂ ਜੋਬ ਬਣਾਉਣੇ ਹੋ ਫਲੈਟ ਜਿੰਨੀ ਵੀ ਹੁੰਦੀ ਆ ਉਹ ਲਗਭਗ ਸਾਰੀ ਦੀ ਸਾਰੀ ਮਾਈਲਡ ਸਟੀਲ ਦੀ ਹੁੰਦੀ ਹੈ ਜਾਂ ਜਿੰਨਾ ਸਰੀਆ ਤੁਹਾਡੇ ਘਰਾਂ ਵਿੱਚ ਵਰਤਿਆ ਜਾਂਦਾ ਜਿੰਨੀ ਵੀ ਤੁਸੀਂ ਫਲੈਟ ਦੇਖੋ ਸਾਰੀ ਮਾਈਲਡ ਸਟੀਲ ਦੀ ਹੁੰਦੀ ਹੈ ਉੱਥੇ ਜਿਹੜਾ ਐਂਗਲ ਆ ਉਹ 118 ਡਿਗਰੀ ਵਰਤਿਆ ਜਾਂਦਾ ਅਤੇ ਜਿਹੜਾ ਕਲੀਅਰੈਂਸ ਐਂਗਲ ਆ ਉਹ 12 ਤੋਂ 15 ਡਿਗਰੀ ਵਰਤਿਆ ਜਾਂਦਾ ਆਮ ਤੌਰ 'ਤੇ ਇਹ 12 ਡਿਗਰੀ ਹੀ ਮੰਨਿਆ ਜਾਂਦਾ ਅਤੇ 12 ਡਿਗਰੀ ਹੀ ਵਰਤਿਆ ਜਾਂਦਾ ਬਰਾਸ ਅਤੇ ਕਾਪਰ ਲਈ ਕਟਿੰਗ ਐਂਗਲ 100 ਡਿਗਰੀ ਕਲੀਅਰੈਂਸ ਐਂਗਲ 12 ਡਿਗਰੀ ਅਲਿਊਮੀਨੀਅਮ ਲਈ ਕਟਿੰਗ ਐਂਗਲ 90 ਡਿਗਰੀ ਕਲੀਅਰੈਂਸ ਐਂਗਲ 12 ਤੋਂ 15 ਡਿਗਰੀ ਵੁੱਡ ਔਰ ਬੈਕਲੈਟ ਲਈ 60 ਡਿਗਰੀ ਅਤੇ ਕਲੀਅਰੈਂਸ ਐਂਗਲ 15 ਡਿਗਰੀ ਹੁਣ ਇੱਥੇ ਪੇਪਰ ਵਿੱਚ ਆਮ ਤੌਰ 'ਤੇ ਬਹੁਤ ਵਾਰ ਜਿੰਨੇ ਵਾਰੀ ਪੇਪਰ ਆਇਆ ਉਹ 'ਚ ਹਮੇਸ਼ਾ ਪੁੱਛਿਆ ਜਾਂਦਾ ਵੀ ਡਰਿੱਲ ਦਾ ਕਟਿੰਗ ਐਂਗਲ ਜਾਂ ਪੁਆਇੰਟ ਐਂਗਲ ਦੋਵੇਂ ਸੇਮ ਹੀ ਚੀਜ਼ ਹੁੰਦੀ ਹੈ ਕਟਿੰਗ ਐਂਗਲ ਜਾਂ ਪੁਆਇੰਟ ਐਂਗਲ ਕਿੰਨੇ ਡਿਗਰੀ ਹੁੰਦਾ ਹੈ ਤਾਂ ਉੱਥੇ ਜਿਹੜਾ ਤੁਸੀਂ ਆਨਸਰ ਦੇਣਾ ਉਹ ਹੁੰਦਾ 118 ਡਿਗਰੀ ਕਿਉਂਕਿ ਆਮ ਤੌਰ 'ਤੇ ਜਿਹੜਾ ਕਟਿੰਗ ਐਂਗਲ ਆ ਉਹ 118 ਡਿਗਰੀ ਹੁੰਦਾ ਹੈ ਜੇਕਰ ਕਲੀਅਰੈਂਸ ਐਂਗਲ ਦੀ ਤੁਹਾਨੂੰ ਉੱਥੇ ਪੇਪਰ ਵਿੱਚ ਆਪਸ਼ਨ ਆਉਂਦੀ ਹੈ ਵੀ ਕਲੀਅਰੈਂਸ ਐਂਗਲ ਡਰਿੱਲ ਬਿੱਟ ਦਾ ਕਿੰਨਾ ਹੁੰਦਾ ਹੈ ਅਤੇ ਉੱਥੇ 3 ਆਪਸ਼ਨਾਂ ਨੇ 4 ਆਪਸ਼ਨਾਂ ਨੇ 7 10 12 ਅਤੇ 15 ਤਾਂ ਤੁਸੀਂ ਕਿਸ 'ਤੇ ਕਰਨਾ 12 ਡਿਗਰੀ 'ਤੇ ਤਾਂ ਜਿਹੜਾ ਆਮ ਤੌਰ 'ਤੇ ਕਲੀਅਰੈਂਸ ਐਂਗਲ ਆ ਉਹ 12 ਡਿਗਰੀ ਵਰਤਿਆ ਜਾਂਦਾ ਅਤੇ ਕਟਿੰਗ ਐਂਗਲ 118 ਡਿਗਰੀ ਵਰਤਿਆ ਜਾਂਦਾ ਕੋਸ਼ਿਸ਼ ਕਰਿਓ ਵੀ ਇਹ ਸਾਰਾ ਟੇਬਲ ਤੁਹਾਨੂੰ ਰਟਿਆ ਹੋਣਾ ਚਾਹੀਦਾ ਕਿਉਂਕਿ ਇਸ ਦੇ ਵਿੱਚੋਂ ਵੀ ਇੱਕ ਦੋ ਕੁਐਸਚਨ ਆ ਜਿਹੜੇ ਉਹ ਪੱਕਾ ਆਉਂਦੇ ਆ ਪੇਪਰ ਦੇ ਵਿੱਚ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਡਰਿੱਲ ਸਾਈਜ਼ ਦੀ ਜਿਹੜੇ ਟਵਿਸਟ ਡਰਿੱਲ ਹੁੰਦੇ ਆ ਉਹਨਾਂ ਦੇ ਸਾਈਜ਼ ਹੇਠ ਲਿਖੇ ਪ੍ਰਕਾਰ ਨਾਲ ਵਿਅਕਤੀਗਤ ਕੀਤੇ ਜਾਂਦੇ ਹਨ 5 ਪ੍ਰਕਾਰ ਨਾਲ ਆਪਾਂ ਉਹਨਾਂ ਦੇ ਸਾਈਜ਼ ਆ ਜਿਹੜੇ ਉਹ ਡਿਫਰੈਂਸ਼ੀਏਟ ਕਰ ਸਕਦੇ ਹਾਂ ਜਾਂ ਵਿਅਕਤੀਗਤ ਕਰ ਸਕਦੇ ਹਾਂ ਨੰਬਰ 1 'ਤੇ ਸੰਖਿਆ ਸਾਈਜ਼ ਨੰਬਰ ਸਾਈਜ਼ ਇਸ ਦੇ ਵਿੱਚ ਨੰਬਰ ਹੁੰਦੇ ਨੇ 1 ਤੋਂ ਲੈ ਕੇ 80 ਤੱਕ ਨੰਬਰ ਹੁੰਦੇ ਨੇ 1 ਨੰਬਰ ਦਾ ਸਾਈਜ਼ ਅਲੱਗ ਹੋਊਗਾ 2 ਦਾ ਅਲੱਗ ਹੋਊਗਾ 3 ਦਾ ਅਲੱਗ ਹੋਊਗਾ 4 ਦਾ ਅਲੱਗ ਹੋਊਗਾ ਐਵੇਂ ਉਸ ਤੋਂ ਬਾਅਦ ਅੱਖਰ ਸਾਈਜ਼ ਲੈਟਰ ਸਾਈਜ਼ ਇਹ ਏ ਤੋਂ ਜੈੱਡ ਤੱਕ ਜਿਹੜੇ ਲੈਟਰ ਹੁੰਦੇ ਆ ਏ ਤੋਂ ਜੈੱਡ ਤੱਕ ਜਿਹੜੇ ਲੈਟਰ ਹੁੰਦੇ ਆ ਉਸ ਦੇ ਅਕੋਰਡਿੰਗ ਸਾਈਜ਼ ਹੁੰਦਾ ਏ ਦਾ ਸਾਈਜ਼ ਅਲੱਗ ਹੋਊ ਬੀ ਦਾ ਅਲੱਗ ਹੋਊ ਸੀ ਦਾ ਅਲੱਗ ਹੋਊ ਆਪਾਂ ਅੱਗੇ ਡਿਟੇਲ ਵਿੱਚ ਕਰਦੇ ਹਾਂ ਅੱਗੇ ਫਰੈਕਸ਼ਨਲ ਸਾਈਜ਼ ਇਹ ਇੰਚ ਦੇ ਵਿੱਚ ਹੁੰਦੇ ਨੇ ਤੁਸੀਂ ਆਮ ਤੌਰ 'ਤੇ ਡਰਿੱਲ ਬਿੱਟ ਦੇ ਸਾਈਜ਼ ਦੇਖਿਆ ਹੋਊਗਾ 3/8 ਇੰਚ 1/64 ਇੰਚ 1/64 3/8 ਉਹ ਸਾਰੇ ਕੀ ਨੇ ਫਰੈਕਸ਼ਨਲ ਸਾਈਜ਼ ਹੁੰਦੇ ਆ ਇੰਚ ਦੇ ਵਿੱਚ ਹੁੰਦੇ ਆ ਇਹ ਨੰਬਰ 4 'ਤੇ ਮੈਟ੍ਰਿਕ ਸਾਈਜ਼ ਅਤੇ ਨੰਬਰ 5 'ਤੇ ਇੰਡੀਅਨ ਸਟੈਂਡਰਡ ਸਾਈਜ਼ NIS ਗਲਤ ਲਿਖਿਆ IS ਹੁੰਦਾ IS ਸਾਈਜ਼ ਇੰਡੀਅਨ ਸਟੈਂਡਰਡ ਸਾਈਜ਼ ਇਹਨਾਂ ਦੋਵਾਂ 'ਚ ਕੋਈ ਫਰਕ ਨਹੀਂ ਹੁੰਦਾ ਇਹ ਦੋਵੇਂ MM ਦੇ ਵਿੱਚ ਹੁੰਦੇ ਆ ਬਟ ਇੱਕ ਇੰਨਾ ਕੁ ਫਰਕ ਆ ਵੀ ਮੈਟ੍ਰਿਕ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਸਟੈਂਡਰਡ ਸਾਈਜ਼ ਹੁੰਦਾ ਵੀ ਉਨੇ ਦੇ ਹੀ ਬਿੱਟ ਆਉਂਦੇ ਨੇ ਠੀਕ ਹੈ ਅਤੇ ਇੰਡੀਅਨ ਸਟੈਂਡਰਡ ਸਾਈਜ਼ ਤੁਹਾਨੂੰ ਜਿਹੜੇ ਬਿੱਟ ਨੇ ਉਹ ਜ਼ਿਆਦਾ ਸਾਈਜ਼ ਦੇ ਮਿਲ ਜਾਂਦੇ ਨੇ ਜਿਹੜੇ ਆਪਾਂ ਅੱਗੇ ਡਿਟੇਲ 'ਚ ਕਰਦੇ ਹਾਂ ਮੈਟ੍ਰਿਕ ਅਤੇ ਇੰਡੀਅਨ ਸਟੈਂਡਰਡ ਸਾਈਜ਼ ਦੋਵੇਂ MM ਦੇ ਵਿੱਚ ਹੁੰਦੇ ਨੇ
ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਨੰਬਰ ਸਾਈ ਦੀ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਨੰਬਰ ਸਾਈ ਦੇ ਵਿੱਚ ਸੰਖਿਆ 1 ਤੋਂ 80 ਦੇ ਨੰਬਰਾਂ ਵਿੱਚ ਉਪਲਬਧ ਹੁੰਦੇ ਹਨ। ਇਸ ਵਿੱਚ 80 ਨੰਬਰ ਦਾ ਜੋ ਡਰਿੱਲ ਹੁੰਦਾ ਹੈ ਉਸਦਾ ਵਿਆਸ 0.0135 ਇੰਚ ਹੁੰਦਾ ਹੈ। ਜਿਸ ਦੀ ਸੰਖਿਆ ਘੱਟ ਹੁੰਦੀ ਜਾਏਗੀ ਉਵੇਂ ਡਰਿੱਲ ਦਾ ਵਿਆਸ ਵੱਧਦਾ ਜਾਏਗਾ। ਮਤਲਬ ਜਿੰਨਾ ਨੰਬਰ ਘਟੀ ਜਾਊਗਾ 89 ਨੰਬਰ ਆ ਡਰਿੱਲ ਦਾ ਸਾਈ ਹੋਰ ਵੱਧ ਜੂਗਾ, 70 ਨੰਬਰ ਆ ਡਰਿੱਲ ਦਾ ਸਾਈ ਹੋਰ ਵੱਧ ਜੂਗਾ, 60 ਨੰਬਰ ਆ ਡਰਿੱਲ ਦਾ ਸਾਈ ਹੋਰ ਵੱਧ ਜੂਗਾ। ਮਤਲਬ 1 ਨੰਬਰ ਦਾ ਸਾਈ ਆ ਜੋ ਸੋਰੀ ਗਲਤ ਕਿਹਾ ਗਿਆ ਜਿਵੇਂ ਇੱਕ ਸੰਖਿਆ ਦਾ ਡਰਿੱਲ ਦਾ ਵਿਆਸ 0.228 ਹੁੰਦਾ ਹੈ। ਹਾਂ ਨਹੀਂ ਨਹੀਂ ਸਹੀ ਹੈ। ਇਸ ਪ੍ਰਣਾਲੀ ਵਿੱਚ ਲਗਭਗ 0.002 ਇੰਚ ਦੇ ਕਰਮ ਵਾਧਾ ਵਿੱਚ ਵਾਧੇ ਹਨ। ਸੰਖਿਆ 1 ਤੋਂ 60 ਤੱਕ ਦੇ ਡਰਿੱਲ ਮਾਨਕ ਸੈੱਟ ਵਿੱਚ ਉਪਲਬਧ ਹੁੰਦੇ ਹਨ ਅਤੇ ਨੰਬਰ 61 ਤੋਂ 80 ਤੱਕ ਦੇ ਜਿਹੜੇ ਡਰਿੱਲ ਦੇ ਸਾਈ ਨੇ ਉਹ ਜ਼ਿਆਦਾ ਪ੍ਰਯੋਗ ਵਿੱਚ ਨਹੀਂ ਲਿਆਂਦੇ ਜਾਂਦੇ। ਹੁਣ ਮੈਂ ਇੱਥੇ ਤੁਹਾਨੂੰ ਡਿਟੇਲ ਵਿੱਚ ਥੋੜ੍ਹਾ ਅੱਗੇ ਹੋਰ ਦੱਸਦਾ। ਦੇਖੋ ਇੱਕ ਸਾਈ ਦਾ ਜਿਹੜਾ ਡਰਿੱਲ ਹੈ ਉਸਦਾ ਸਾਈ ਸਭ ਤੋਂ ਵੱਡਾ 0.228 ਅਤੇ mm ਦੇ ਵਿੱਚ 5.791। ਜਿਵੇਂ ਜਿਵੇਂ ਸੰਖਿਆ ਵਧੀ ਜਾਂਦੀ ਹੈ 2, 3, 4, 5 ਉਵੇਂ ਉਵੇਂ ਜਿਹੜਾ ਡਰਿੱਲ ਦਾ ਸਾਈਜ਼ ਆ ਉਹ ਛੋਟਾ ਹੁੰਦਾ ਜਾਂਦਾ। mm ਦੇ ਵਿੱਚ ਤੁਸੀਂ ਦੇਖ ਸਕਦੇ ਹੋ 5.7 ਹੈਗਾ 1 ਨੰਬਰ ਦਾ ਅਤੇ 25 ਨੰਬਰ ਦੀ ਗੱਲ ਕਰੀਏ ਉਹ 3.7 ਰਹਿ ਗਿਆ। ਉਵੇਂ ਹੀ ਵਿਚਾਲੋਂ ਮੈਂ ਸਕਿੱਪ ਕਰਤੇ ਕਿਉਂਕਿ ਉਹਨੇ ਜ਼ਰੂਰਤ ਨਹੀਂ ਸੀ ਇੰਨੇ ਜ਼ਿਆਦਾ ਨਹੀਂ ਆਪਾਂ ਯਾਦ ਰੱਖ ਸਕਦੇ। ਤਾਂ 80 ਨੰਬਰ ਦਾ ਸਾਈਜ਼ ਸਭ ਤੋਂ ਡਰਿੱਲ ਛੋਟਾ ਹੁੰਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ 0.35 mm ਹੈ ਅਤੇ ਇੰਚ ਦੇ ਵਿੱਚ 0.135 mm ਹੈ ਅਤੇ ਇੱਕ ਸਾਈਜ਼ ਦਾ ਡਰਿੱਲ ਸਭ ਤੋਂ ਵੱਡਾ ਹੁੰਦਾ। ਤਾਂ ਤੁਸੀਂ ਪੇਪਰ ਵਿੱਚ ਇਹ ਕੁਐਸਚਨ ਜ਼ਰੂਰ ਆਉਂਦਾ ਵੀ 80 ਨੰਬਰ ਸਾਈਜ਼ ਦੇ ਡਰਿੱਲ ਦਾ ਸਾਈਜ਼ ਕਿੰਨਾ ਹੁੰਦਾ। ਤਾਂ ਤੁਸੀਂ ਲਾਸਟ ਵਾਲੇ ਦੋ 89 ਦੇ 80 ਅਤੇ ਪਹਿਲੇ ਵਾਲੇ ਦੋ 1 ਅਤੇ 2 ਇਹਨਾਂ ਦੋਨਾਂ ਚਾਰਾਂ ਡਰਿੱਲਾਂ ਦੇ ਸਾਈਜ਼ ਯਾਦ ਜ਼ਰੂਰ ਰੱਖਣੇ ਆ ਕਿਉਂਕਿ 1 ਤੋਂ ਲੈ ਕੇ 80 ਤੱਕ ਸਾਰਿਆਂ ਡਰਿੱਲਾਂ ਦੇ ਸਾਈਜ਼ ਨਹੀਂ ਯਾਦ ਰੱਖੇ ਜਾ ਸਕਦੇ। ਪਰ 4 ਡਰਿੱਲ ਦੇ ਸਾਈਜ਼ ਤਾਂ ਯਾਦ ਰੱਖੇ ਜਾ ਸਕਦੇ ਨੇ। ਇਸ ਲਈ ਤੁਹਾਨੂੰ ਸੰਖਿਆ ਨੰਬਰ 1, 2, 89 ਅਤੇ 80 ਇਹਨਾਂ ਚਾਰਾਂ ਦੇ ਡਰਿੱਲ ਸਾਈਜ਼ ਪਤਾ ਹੋਣਾ ਚਾਹੀਦਾ। ਪੇਪਰ ਵਿੱਚ ਬਹੁਤ ਵਾਰ ਕੁਐਸਚਨ ਆਉਂਦਾ ਵੀ ਡਰਿੱਲ ਨੰਬਰ 80 ਦਾ ਸਾਈਜ਼ ਕਿੰਨਾ ਹੁੰਦਾ ਹੈ, ਤਾਂ ਉਹ ਤੁਹਾਨੂੰ ਮੂੰਹ ਜਵਾਨੀ ਰੱਟਿਆ ਹੋਣਾ ਚਾਹੀਦਾ। ਤਾਂ ਮੈਂ ਤੁਹਾਨੂੰ 1 ਤੋਂ 80 ਤੱਕ ਨਹੀਂ ਜ਼ਿਆਦਾ ਕਰਨ ਲਈ ਕਹਿੰਦਾ, ਸਿਰਫ 1, 2 ਅਤੇ 89 ਅਤੇ 80 ਇਹਨਾਂ ਚਾਰਾਂ ਦੇ ਸਾਈਜ਼ ਤੁਹਾਨੂੰ ਜਿਹੜੇ ਉਹ ਪਤਾ ਹੋਣੇ ਚਾਹੀਦੇ ਨੇ, ਯਾਦ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਆਉਂਦਾ ਲੈਟਰ ਡਰਿੱਲ ਸਾਈਜ਼। ਇਸ ਵਿੱਚ ਅੱਖਰ ਨਾਲ ਵਿਅਕਤੀਗਤ ਕੀਤੇ ਜਾਂਦੇ ਹਨ ਜਿਵੇਂ ਡਰਿੱਲ ਏ ਤੋਂ ਜੈੱਡ ਤੱਕ ਉਪਲਬਧ ਹੁੰਦੇ ਹਨ। ਸਾਈਜ਼ ਏ ਦਾ ਡਰਿੱਲ ਦਾ ਵਿਆਸ 0.234 ਇੰਚ ਹੁੰਦਾ ਹੈ। ਜਿਸ ਵਿੱਚ ਜਿਵੇਂ ਏ ਅੱਗੇ ਵਾਧਾ ਰਹੋਗੇ ਤਾਂ ਉਸ ਤਰ੍ਹਾਂ ਡਰਿੱਲ ਦਾ ਸਾਈਜ਼ ਵੀ ਵੱਧਦਾ ਜਾਵੇਗਾ। ਜਿਵੇਂ ਦਾ ਵਿਆਸ 0.43 ਇੰਚ ਹੁੰਦਾ ਹੈ ਜੈੱਡ ਸਾਈਜ਼ ਦਾ, ਇੱਥੇ ਲਿਖਿਆ ਨਹੀਂ ਹੋਇਆ, ਜਿਵੇਂ ਜੈੱਡ ਸਾਈਜ਼ ਦਾ ਵਿਆਸ 0.43 ਇੰਚ ਹੁੰਦਾ ਹੈ। ਇਸ ਕਿਸਮ ਦੀ ਪ੍ਰਣਾਲੀ ਵਿੱਚ ਡਰਿੱਲ ਦਾ ਵਿਆਸ ਲਗਭਗ 0.010 ਇੰਚ ਦੀ ਕਰਮ ਵਾਧਾ ਵਿੱਚ ਵਾਧਾ ਹੈ। ਪਰ ਇਹ ਜ਼ਰੂਰੀ ਨਹੀਂ ਹੈਗਾ ਕਿ 0.10 ਨਾਲ ਵਧੇ, ਇਹ ਮਤਲਬ ਵਿਚਾਲੋਂ ਜੋ ਵਧਣਾ ਸ਼ੁਰੂ ਹੁੰਦਾ ਪਰ ਇਹ ਫਰਕ ਰਹਿੰਦਾ, ਇਸ ਨਾਲ ਕੋਈ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ। ਤਾਂ ਇਸ ਵਿੱਚ ਜੋ ਤੁਸੀਂ ਧਿਆਨ ਰੱਖਣਾ, ਏ ਸਾਈਜ਼ ਦਾ ਜਿਹੜਾ ਡਰਿੱਲ ਹੈ ਉਹ ਸਭ ਤੋਂ ਛੋਟਾ ਹੁੰਦਾ ਅਤੇ ਜੈੱਡ ਸਾਈਜ਼ ਦਾ ਡਰਿੱਲ ਹੈ ਜਿਹੜਾ ਉਹ ਸਭ ਤੋਂ ਵੱਡਾ ਹੁੰਦਾ। ਜਿਵੇਂ ਇੱਥੇ ਤੁਸੀਂ ਇਹ ਟੇਬਲ 'ਤੇ ਦੇਖ ਸਕਦੇ ਹੋ ਜਿਹੜਾ ਏ ਸਾਈਜ਼ ਦਾ ਡਰਿੱਲ ਹੈ mm ਦੇ ਵਿੱਚ ਗੱਲ ਕਰੀਏ 0.5.944 ਜਿਹੜਾ ਸਾਈਜ਼ ਹੈ ਅਤੇ ਜੈੱਡ ਸਾਈਜ਼ ਦੇ ਜਿਹੜਾ ਡਰਿੱਲ ਦੇ ਅੱਖਰ ਦਾ ਹੈਗਾ ਉਹ 10.490 ਸਾਈਜ਼ ਹੈ। ਤਾਂ ਇਹ ਵੀ ਤੁਸੀਂ ਜਿਹੜੇ ਹੈਗੇ ਆ ਦੋ ਲੈਟਰ ਏ ਅਤੇ ਬੀ ਅਤੇ ਵਾਈ ਅਤੇ ਜੈੱਡ ਦੋਵਾਂ ਦੇ ਸਾਈਜ਼ mm ਅਤੇ ਇੰਚਾਂ ਦੇ ਵਿੱਚ ਜ਼ਿਆਦਾ ਰੱਖਣੇ ਆ ਕਿਉਂਕਿ ਪੇਪਰਾਂ ਦੇ ਵਿੱਚ ਇਹ ਦੋਵੇਂ ਕੁਐਸਚਨ ਵੀ ਆਉਂਦੇ ਆ ਵੀ ਏ ਦਾ ਸਾਈਜ਼ ਕਿੰਨਾ ਅਤੇ ਬੀ ਦਾ ਸਾਈਜ਼ ਕਿੰਨਾ ਜਾਂ ਵਾਈ ਦਾ ਸਾਈਜ਼ ਕਿੰਨਾ ਜਾਂ ਜੈੱਡ ਦਾ ਸਾਈਜ਼ ਕਿੰਨਾ, ਕਿਉਂਕਿ ਸਾਰੇ ਯਾਦ ਰੱਖਣੇ ਬਹੁਤ ਮੁਸ਼ਕਲ ਹੋ ਜਾਂਦੇ ਆ। ਤਾਂ ਤੁਹਾਨੂੰ 4 ਸਾਈਜ਼ ਤਾਂ ਘੱਟੋ ਘੱਟ ਇਹਦੇ ਵਿੱਚੋਂ ਪਤਾ ਹੋਣੇ ਚਾਹੀਦੇ ਨੇ ਵੀ ਏ ਬੀ ਵਾਈ ਅਤੇ ਜੈੱਡ ਦੇ mm ਅਤੇ ਇੰਚ ਦੋਵਾਂ 'ਚ ਸਾਈਜ਼ ਕਿੰਨੇ ਕਿੰਨੇ ਆ। ਇੱਕ ਕੁਐਸਚਨ ਇੱਥੇ ਹੋਰ ਬਣਦਾ ਵੀ ਏ ਤੋਂ ਜੈੱਡ ਵੱਲ ਨੂੰ
ਵੀ ਜਿਹੜਾ ਲੈਟਰ ਸਾਈਜ਼ ਆ ਏ ਤੋਂ ਜੈੱਡ ਵੱਲ ਨੂੰ ਡਰਿਲ ਬਿੱਟ ਦਾ ਸਾਈਜ਼ ਵੱਧਦਾ ਜਾਂ ਘੱਟਦਾ, ਉਹ ਕੀ ਆ ਵੱਧਦਾ ਗਾ। ਅਤੇ ਨੰਬਰ ਸਾਈਜ਼ 'ਚ ਇੱਕ ਤੋਂ 80 ਵੱਲ ਨੂੰ ਘੱਟਦਾ, ਇੱਕ ਸਭ ਤੋਂ ਵੱਡਾ ਹੁੰਦਾ 80 ਸਭ ਤੋਂ ਛੋਟਾ ਹੁੰਦਾ, ਪਰ ਇਹ 'ਚ ਉਲਟਾ ਹੁੰਦਾ, ਏ ਸਭ ਤੋਂ ਛੋਟਾ ਹੁੰਦਾ ਅਤੇ ਜੈੱਡ ਸਭ ਤੋਂ ਵੱਡਾ ਹੁੰਦਾ। ਏ ਤੋਂ ਜੈੱਡ ਵੱਲ ਨੂੰ ਜਾਈਏ ਸਾਈਜ਼ ਵੱਧਦਾ ਜਾਊਗਾ, ਪਰ ਨੰਬਰ ਸਾਈਜ਼ ਦੇ ਵਿੱਚ ਅਗਰ ਇੱਕ ਤੋਂ ਆਪਾਂ 80 ਵੱਲ ਨੂੰ ਜਾਈਏ ਸਾਈਜ਼ ਘੱਟਦਾ ਜਾਊਗਾ। ਇਹ ਗੱਲ ਜ਼ਰੂਰ ਧਿਆਨ 'ਚ ਰੱਖਣੀ। ਅੱਗੇ ਆਉਂਦਾ ਤੁਹਾਡਾ ਫਰੈਸ਼ਨਰ ਡਰਿਲ ਸਾਈਜ਼। ਇਸ ਪ੍ਰਕਾਰ ਦੇ ਸਾਈਜ਼ ਨਾਲ ਵਿਅਕਤ ਕੀਤੇ ਜਾਣ ਵਾਲੇ ਡਰਿਲ ਨਿਊਨਤਮ ਵਿਆਸ 1/64 ਇੰਚ, ਘੱਟ ਤੋਂ ਘੱਟ 1/64 ਇੰਚ ਹੁੰਦਾ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਵਿਆਸ 5 ਇੰਚ ਤੱਕ ਉਪਲਬਧ ਹੁੰਦੇ ਹਨ। ਤਾਂ ਜਿਹੜੇ ਸਾਈਜ਼ ਇੰਚਾਂ ਦੇ ਵਿੱਚ ਤੁਸੀਂ ਆਮ ਤੌਰ 'ਤੇ ਡਰਿਲ ਦੇਖਦੇ ਹੋ, ਲੈ ਕੇ ਆਉਂਦੇ ਹੋ ਮਾਰਕੀਟ 'ਚੋਂ, ਉਹਦੇ ਕਈ ਵਾਰ ਸਾਈਜ਼ ਲਿਖਿਆ ਹੁੰਦਾ 1/64 ਇੰਚ, 13/4 ਇੰਚ, 5 ਇੰਚ, 1 ਇੰਚ, ਉਹ ਜਿਹੜਾ ਸਾਈਜ਼ ਹੁੰਦਾ ਉਹ ਹੁੰਦਾ ਫਰੈਕਸ਼ਨਲ ਡਰਿਲ ਸਾਈਜ਼, ਬਪਿੰਨੀ ਡਰਿਲ ਸਾਈਜ਼ ਫਰੈਕਸ਼ਨਲ ਡਰਿਲ ਸਾਈਜ਼ ਕਹਿੰਦੇ ਆ। ਇਹ ਹਮੇਸ਼ਾ ਇੰਚਾਂ ਦੇ ਵਿੱਚ ਹੁੰਦਾ, ਜੇ ਉੱਥੇ 3/4 ਇੰਚ, 5/6 ਇੰਚ ਲਿਖਿਆ ਆ ਰਿਹਾ ਤਾਂ ਸਮਝ ਸਕਦੇ ਤੁਸੀਂ ਉਹ ਫਰੈਕਸ਼ਨਲ ਸਾਈਜ਼ ਦੇ ਡਰਿਲ। ਉਸ ਤੋਂ ਬਾਅਦ ਆਉਂਦਾ ਮੈਟ੍ਰਿਕ ਡਰਿਲ ਸਾਈਜ਼। ਮੈਟ੍ਰਿਕ ਡਰਿਲ ਸਾਈਜ਼ ਵਿੱਚ ਜਿਹੜਾ ਡਰਿਲ ਆ ਉਹ 0.5 mm ਦੇ ਅੰਤਰਾਲ ਵਿੱਚ ਕ੍ਰਮਬੱਧਤਾ ਵਿੱਚ ਵਾਧਾ ਹੈ, ਜਿਵੇਂ 4 mm ਦਾ ਡਰਿਲ, ਉਸ ਤੋਂ ਬਾਅਦ ਆਊਗਾ 4.5 mm ਦਾ ਡਰਿਲ, ਇੱਥੇ 45 mm ਲਿਖਿਆ ਹੋਇਆ ਡੋਟ ਰਹਿ ਗਿਆ, 4.5 mm ਦਾ ਡਰਿਲ, ਉਸ ਤੋਂ ਬਾਅਦ 5 mm ਦਾ ਡਰਿਲ, ਫਿਰ 5.5 mm ਦਾ ਡਰਿਲ, ਫਿਰ 6 mm ਦਾ ਡਰਿਲ, ਫਿਰ 6.5 mm ਦਾ ਡਰਿਲ, ਮਤਲਬ ਮਿਲੀਮੀਟਰ, ਠੀਕ ਆ। ਉਵੇਂ ਤਰ੍ਹਾਂ ਇਹ ਵੱਧਦੇ ਜਾਂਦੇ ਨੇ। ਜੇ ਤੁਸੀਂ ਕਹੋਗੇ ਵੀ ਸਾਨੂੰ 4.75 mm ਦਾ ਡਰਿਲ ਮਿਲ ਜੇ ਮੈਟ੍ਰਿਕ ਦੇ ਵਿੱਚ, ਉਹ ਨਹੀਂ ਮਿਲੂਗਾ, ਕਿਉਂਕਿ ਇਹ 0.5 mm ਦੇ ਫਰਕ ਨਾਲ ਹੀ ਹੁੰਦੇ ਨੇ, ਇਹਨਾਂ ਦਾ ਸਟੈਂਡਰਡ ਸਾਈਜ਼ ਆ ਮੈਟ੍ਰਿਕ ਦਾ। ਤਾਂ ਇਹ ਸਾਨੂੰ 4 mm ਦਾ ਮਿਲੂਗਾ ਜਾਂ 4.5 ਦਾ ਮਿਲੂਗਾ, ਇਹਦੇ ਵਿਚਕਾਰ ਨਹੀਂ ਤੁਹਾਨੂੰ ਕੋਈ ਸਾਈਜ਼ ਮਿਲੂਗਾ। 4.5 ਤੋਂ ਸਿੱਧਾ ਤੁਹਾਨੂੰ 5 ਦਾ ਮਿਲੂਗਾ, 4.5 ਤੋਂ 5 mm ਦੇ ਵਿੱਚ ਤੁਹਾਨੂੰ ਮੈਟ੍ਰਿਕ ਸਾਈਜ਼ ਦੇ ਵਿੱਚ ਡਰਿਲ ਸਾਈਜ਼ ਨਹੀਂ ਮਿਲੂਗਾ। ਅੱਗੇ ਆ ਜਾਂਦਾ ਭਾਰਤੀ ਮਾਨਕ ਡਰਿਲ ਸਾਈਜ਼, ਇੰਡੀਅਨ ਸਟੈਂਡਰਡ ਡਰਿਲ ਸਾਈਜ਼। ਇੰਡੀਅਨ ਡਰਿਲ ਭਾਰਤੀ ਮਾਨਕ ਪ੍ਰਣਾਲੀ ਵਿੱਚ ਵਿਅਕਤੀ ਕੀਤੇ ਜਾਣ ਵਾਲੇ ਸਿੱਧੀ ਸ਼ੈਂਕ ਵਾਲੇ ਟਵਿਸਟ ਡਰਿਲ, ਜਿਹੜੇ ਸਟੇਟ ਸ਼ੈਂਕ ਟਵਿਸਟ ਡਰਿਲ ਹੁੰਦੇ ਨੇ, ਉਹ ਹਮੇਸ਼ਾ 0.2 mm ਤੋਂ ਲੈ ਕੇ 40 mm ਤੱਕ ਉਪਲਬਧ ਹੁੰਦੇ ਹਨ, ਅਤੇ ਟੇਪਰ ਸ਼ੈਂਕ ਡਰਿਲ ਨੇ ਜਿਹੜੇ ਉਹ 3 mm ਤੋਂ ਲੈ ਕੇ 100 mm ਤੱਕ ਉਪਲਬਧ ਹੁੰਦੇ ਹਨ। ਇਸ ਇੰਡੀਅਨ ਸਟੈਂਡਰਡ ਸਾਈਜ਼ ਤੁਹਾਨੂੰ ਜਿਹੜਾ ਹੈਗਾ ਉਹ, ਜੇ ਤੁਸੀਂ ਚਾਹੋ ਵੀ ਸਾਨੂੰ 4.75 mm ਦਾ ਡਰਿਲ ਮਿਲ ਜਾਵੇ, ਉਹ ਮਿਲਣ ਦੇ ਚਾਂਸ ਜ਼ਿਆਦਾ ਹੁੰਦੇ ਨੇ, ਠੀਕ ਹੈ, ਪਰ ਮੈਟ੍ਰਿਕ ਵਿੱਚ ਨਹੀਂ ਮਿਲੂਗਾ, ਇਸ ਵਿੱਚ ਉਹ ਮਿਲ ਸਕਦੇ ਨੇ। ਪਰ ਇਸ ਦਾ ਜਿਹੜਾ ਸਭ ਤੋਂ ਵੱਡਾ ਸਾਈਜ਼ ਆ ਸਟੇਟ ਸ਼ੈਂਕ ਦਾ, ਉਹ ਵੀ 40 mm ਤੱਕ ਹੀ ਹੁੰਦਾ। ਹੁਣ ਇੱਥੇ ਵੀ ਇੱਕ ਕੁਐਸਚਨ ਬਣਦਾ ਓਬਜੈਕਟਿਵ ਟਾਈਪ ਦੇ ਵਿੱਚ ਵੀ ਇੰਡੀਅਨ ਸਟੈਂਡਰਡ ਸਾਈਜ਼ ਦੇ ਅਕੋਰਡਿੰਗ ਸਭ ਤੋਂ ਛੋਟਾ ਡਰਿਲ ਕਿੰਨੇ ਦਾ ਹੁੰਦਾ ਸਟੇਟ ਸ਼ੈਂਕ, ਅਤੇ ਸਭ ਤੋਂ ਵੱਡਾ ਕਿੰਨੇ ਦਾ ਹੁੰਦਾ। ਉਹ ਤੁਹਾਨੂੰ ਦੇਖੋ ਇਹਦਾ ਦੋਨੇ ਵੈਲਿਊ ਮਿਲ ਗਈਆਂ, ਛੋਟਾ 0.2 mm ਦਾ, ਵੱਡਾ 40 mm ਦਾ। ਅਤੇ ਟੇਪਰ ਸ਼ੈਂਕ 'ਚ ਤੁਹਾਨੂੰ ਸਭ ਤੋਂ ਛੋਟਾ 3 mm ਦਾ ਅਤੇ ਸਭ ਤੋਂ ਵੱਡਾ 100 mm ਦਾ ਉਪਲਬਧ ਹੁੰਦਾ। ਤਾਂ ਇਹ ਵੀ ਇੱਕ ਕੁਐਸਚਨ ਬਣਦਾ ਜਿਹਨੂੰ ਤੁਸੀਂ ਧਿਆਨ 'ਚ ਰੱਖਣਾ। ਅੱਗੇ ਆ ਜਾਂਦੀ ਹੈ ਕਟਿੰਗ ਸਪੀਡ। ਕਟਿੰਗ ਸਪੀਡ ਕੀ ਹੁੰਦੀ ਹੈ? ਡਰਿਲਿੰਗ ਮਸ਼ੀਨ ਦੀ ਉਹ ਗਤੀ ਜਿਸ 'ਤੇ ਕਟਿੰਗ ਟੂਲ ਦਾ ਪੁਆਇੰਟ ਕਟਿੰਗ ਦੇ ਦੌਰਾਨ ਧਾਤੂ ਦੇ ਅੱਗੇ ਵੱਲ ਨੂੰ ਵੱਧ ਹੈ, ਮਤਲਬ ਕਟਿੰਗ ਜਿਹੜਾ ਟੂਲ ਹੈ ਉਹ ਜਾਓ ਦੇ ਵਿੱਚ ਘੁਸ ਰਿਹਾ, ਭਾਵ ਡਰਿਲ ਆਪਣੀ ਧੁਰ ਦੇ 1 ਮਿੰਟ ਵਿੱਚ ਜਿੰਨਾ ਚੱਕਰ ਲਗਾਉਂਦਾ ਹੈ ਉਸ ਚੱਕਰ ਦੁਆਰਾ ਤੈਅ ਕੀਤੀ ਗਈ ਦੂਰੀ ਹੀ ਕਤਰਨ ਗਤੀ ਕਹਾਉਂਦੀ ਹੈ। ਇਸ ਨੂੰ ਮੀਟਰ ਪ੍ਰਤੀ ਮਿੰਟ ਦੁਆਰਾ ਵਿਅਕਤੀਗਤ ਕੀਤਾ ਜਾਂਦਾ ਹੈ ਅਤੇ ਇਸ ਨੂੰ ਕਤਰਨ ਗਤੀ ਵੀ ਕਹਿੰਦੇ ਹਨ। ਇਹ ਜ਼ਰੂਰਤ ਹੈ ਕਿ ਡਰਿਲਿੰਗ ਪ੍ਰਕਿਰਿਆ ਦੇ ਲਈ ਕਟਿੰਗ ਸਪੀਡ ਕਟਿੰਗ ਟੂਲ ਦੀ ਧਾਤੂ ਦੇ ਸੁਰਾਖ ਕੀਤੇ ਜਾਣ ਵਾਲੇ ਧਾਤੂ 'ਤੇ ਨਿਰਭਰ ਕਰਦੀ ਹੈ। ਤਾਂ 1 ਮਿੰਟ ਵਿੱਚ ਕਟਿੰਗ ਸਪੀਡ ਕੀ ਹੁੰਦੀ ਹੈ? 1 ਮਿੰਟ ਵਿੱਚ ਕਿੰਨੇ ਮੀਟਰ ਤੁਹਾਡਾ ਜਿਹੜਾ ਜੋਬ ਆ, ਕਿਉਂਕਿ ਮੀਟਰ ਪਰ ਮਿੰਟ ਦੇ ਵਿੱਚ ਹੁੰਦੀ ਹੈ, 1 ਮਿੰਟ ਦੇ ਵਿੱਚ ਕਿੰਨੇ ਮੀਟਰ ਤੁਹਾਡਾ ਜਿਹੜਾ ਡਰਿਲ ਆ ਉਹ ਜੋਬ ਦੇ ਵਿੱਚ ਧੁੱਸ ਗਿਆ, ਕਿੰਨਾ ਨੀਚੇ ਉਹ ਜੋਬ ਦੇ ਵਿੱਚ ਚਲਾ ਗਿਆ, ਕਿੰਨੇ ਮੀਟਰ ਉਹ ਚਲਾ ਗਿਆ 1 ਮਿੰਟ ਦੇ ਵਿੱਚ, ਉਹ ਹੁੰਦੀ ਹੈ ਤੁਹਾਡੀ ਕਟਿੰਗ ਸਪੀਡ। ਤਾਂ ਕਟਿੰਗ ਸਪੀਡ ਅਲੱਗ ਅਲੱਗ ਮਟੀਰੀਅਲ ਲਈ ਅਲੱਗ ਅਲੱਗ ਹੁੰਦੀ ਹੈ। ਜਿਵੇਂ ਐਲੂਮੀਨੀਅਮ ਇੱਕ ਸੋਫਟ ਮਟੀਰੀਅਲ ਹੈ, ਉਸਦੀ ਜਿਹੜੀ ਕਟਿੰਗ ਸਪੀਡ ਆ ਉਹ ਜ਼ਿਆਦਾ ਹੁੰਦੀ ਹੈ, ਜਿਵੇਂ 70 ਤੋਂ ਲੈ ਕੇ 100 ਮੀਟਰ ਪਰ ਮਿੰਟ। ਪਿੱਤਲ ਥੋੜ੍ਹਾ ਹਾਰਡ ਹੋ ਜਾਂਦਾ,
ठीक है, उसकी कटिंग स्पीड होर घट गई, ब्रोंज होर सख्त हो जाता, ब्रोंज जिन्हों आप कंस कह दें उस भी तो पैंती हो जाने कटिंग स्पीड, टलमा लोहा जिहड़ा तुसी कास्ट आयरन हुंदा अपना 25 तो 40 मीटर पर मिनट, तांबे लई तांबा थोड़ा नरम हुंदा टलमे लोहे नालों तो कटिंग स्पीड फिर ज़्यादा गई 35 तो 45 लई, ठीक है, मध्यम कार्बन इस्पात माइल्ड स्टील ये हुंदा माइल्ड स्टील जिहड़ा आम तौर पर तुसी वरत सकदे हो, सारे लोहा अपने वर्कशॉप च वरत्या जाता जॉब बनाने लई, वह बड़ा लोहा आ जाता माइल्ड स्टील, उस लई 20 तो 30 मीटर पर मिनट। इस्पात अला उच्च उतारण जिन्हें हाई कार्बन स्टील जिस कार्बन की मात्रा ज़्यादा आ गई जो सख्त है मटीरियल उत्थे 5 to 8 मीटर पर मिनट रह जाती है, ठीक है। थर्मल सैटिंग प्लास्टिक जिदे विच अब्रैसिव गुण ने, ठीक है, उन्होंने 20 to 30 ये तुसी ज़्यादा रखने हैं, खास करके माइल्ड स्टील का ये वाला ये खास करके तुसी ज़्यादा रखना भी किन्नी स्पीड होंदी है, तो यह टेबल सानू सारा यह भी रटिया होना चाहिए पेपर में, क्योंकि पोते पुछे एल्यूमीनियम लई कटिंग स्पीड किन्नी होंदी है, ज पित्तल लई किन्नी होंदी है, ब्रोंज लई किन्नी होंदी है, ठीक है, ये सानू याद रखना बहुत जरूरी है। एक इहदा फार्मूला है कटिंग स्पीड कटण का, वह भी सानू मैं दस दे रहा, यह वाला यह फार्मूला πDN/1000, पाई की वैल्यू सानू सारा पता ही है 3.14 होंदी है, डी की है ड्रिल का ब्यास, जिन्ना ड्रिल का साइज वड्डा होगा, ठीक है, उन्नी तुसी कटिंग स्पीड आ जी वध कर सकते हो जां वध होगी, ठीक है, जिन्ना ड्रिल का साइज छोटा होगा उन्नी ड्रिल की स्पीड आ घट होगी क्योंकि वह टुटना डर रहिंदा। तां वी की है कटिंग स्पीड है, एन की है RPM, जिन्ने दे चक्कर ने मशीन दे घूम रहा 1000 RPM दे घूम रहा 2000 ते 1200 ते 1300 ते जो दे RPM ने, तां डी की है ड्रिल का व्यास है जिहड़ा MM दे विच चाहिदा मिलीमीटर दे विच, ठीक है जी, तो क्योंकि अपने आलरेडी पहले ही मिलीमीटर 1000 थले ला के मीटर विच कन्वर्ट कर रखिया, ये 1000 कहदा गा जो नीचे बनया वो जिहड़े मिलीमीटर ने, क्योंकि 1 मीटर दे विच 1000 मिलीमीटर हुंदा, तां करके आपां नीचे 1000 पहले ही ला चुके हैं, इसलिए ये मीटर च निकल रहा, तो जिहड़ा ड्रिल तुसी लैना वह MM च लैना उहदी डिमेंशन, ठीक है जी, तो तुसी जिहड़ी कटिंग स्पीड इत्थों कढ सकदे हो NP ने RPM ने जिस दे उपर मशीन है जिहड़ी तुहाडी उह घूम रही है किन्ने चक्कर दे घूम रही है 100 RPM 200 500 1000 1200 वह वाली चीज़। डी की है ड्रिल का व्यास है जो MM दे विच लैना, तो पाई की वैल्यू 3.14 फिक्स वैल्यू होंदी है, तो इत्थों तुसी कटिंग स्पीड है जिहड़ी उह किसी भी जॉब की कढ सकदे हो, जे थोड़े को डायमीटर देखो उपलब्ध होगा ड्रिल का RPM थोड़े को उपलब्ध होने तो तुम कटिंग स्पीड कट सकते हो, इन्नी कटिंग स्पीड हड्डी बनती। उस तो बाद गल करिए फीड रेट की, ड्रिलिंग मशीन के स्पिंडल के एक पूर्ण चक्कर विच ड्रिल द्वारा कम विच प्रवेश करन दी दूरी नू फीड कहते हैं, फीड नू 1 मिलीमीटर के सौमे हिस्से द्वारा व्यक्तिगत किया जाता है। हुण फीड ते कटिंग स्पीड विच तुसीं कन्फ्यूज नहीं होना, फीड की हैगी 1 चक्कर, जदों मशीन पूरा 1 चक्कर ला जांदी आ उह 1 चक्कर दे विच तुहाडा जिहड़ा ड्रिल बिट आ उह थले नीचे किन्ना गया उह फीड आ, तुसीं उपर जोर ला रहे हो जो प्रैशर पा रहे हो, ठीक है, दबाव पा रहे हो नीचे जाण वास्ते पर उह नहीं जा रहा, ठीक है, क्योंकि मटीरियल सख्त हैगा, तां 1 MM दे विच उह किन्ना नीचे गया उह फीड रेट है, 1 मिनट दे विच ओह किन्ना नीचे गया ओह कटिंग स्पीड आ, ये थोड़ा डिफरेंस आ कन्फ्यूज नहीं होना। तो यह फीड रेट होंदी आ डायमीटर के हिसाब नाल, जे थोड़ा ड्रिल का व्यास 1 to 2.5 MM तक है तो उहदी फीड रेट है जिहड़ी ओह 0.04 तो लैके 0.06 MM पर रेगुलेशन 1 चक्कर विच होंदी है फीड दी जिहड़ी। अच्छा इत्थे एक क्वेश्चन बनता भी फीड रेट दी डिमेंशन की होंदी है, वह होंदी है MM पर रेगुलेशन, उवें ही सानू एक क्वेश्चन बनता भी कटिंग स्पीड दी डिमेंशन की होंदी है, वह होंदी है मीटर पर मिनट, यह भी एक क्वेश्चन बनता जिन्हों ध्यान रखना। तुसीं तां इस तरह तुसीं देख रहे हो इत्थे अलग अलग व्यास ने, तां अलग अलग
ਫੀਡ ਰੇਟ ਹੈ। ਜਿਵੇਂ ਜਿਵੇਂ ਵਿਆਸ ਹੈ ਜਿਹੜਾ ਡਾਇਆਮੀਟਰ ਹੈ ਡਰਿੱਲ ਦਾ ਵਧੀ ਜਾਂਦਾ, ਉਵੇਂ ਉਵੇਂ ਜਿਹੜੀ ਫੀਡ ਰੇਟ ਆ ਉਹ ਵਧੀ ਜਾਂਦੀ ਹੈ। ਇਹ ਟੇਬਲ 'ਚ ਤੁਸੀਂ ਦੋ ਜਾਂ ਤਿੰਨ ਹੈਗੀਆਂ ਜਿਹੜੀਆਂ, ਲਾਸਟ ਵਾਲਾ, ਪਹਿਲਾਂ ਅਤੇ ਸੈਂਟਰ ਵਾਲਾ, ਜੇ ਸਾਰੇ ਜ਼ਿਆਦਾ ਰੱਖ ਲਓ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਇਸ ਤੋਂ ਵੀ ਇੱਕ ਅੱਧਾ ਕੁਸ਼ਚਨ ਜਿਹੜਾ ਹੈਗਾ ਉਹ ਆਉਂਦਾ ਜ਼ਰੂਰ ਆ। ਜ਼ਿਆਦਾਤਰ ਇਹ ਜ਼ਿਆਦਾ ਕੁਸ਼ਚਨ ਵਾਰ ਵਾਰ ਪੇਪਰ ਰਿਪੀਟ ਹੋਇਆ ਵੀ ਜਿਹੜੀ ਉਹਦੀ ਰੈਗੂਲੇਸ਼ਨ ਨੇ, ਸੋਰੀ, ਫੀਡ ਰੇਟ ਦੀ ਡਿਮੈਂਸ਼ਨ ਯੂਨਿਟ ਕੀ ਹੁੰਦੀ ਹੈ, ਉਹ ਹੁੰਦੀ ਹੈ MM ਪਰ ਰੈਗੂਲੇਸ਼ਨ, ਅਤੇ ਕਟਿੰਗ ਸਪੀਡ ਦੀ ਯੂਨਿਟ ਕੀ ਹੁੰਦੀ ਹੈ, ਮੀਟਰ ਪਰ ਮਿਨਟ। ਉਸ ਤੋਂ ਬਾਅਦ ਆ ਜਾਂਦੇ ਨੇ ਡਰਿੱਲ ਹੋਲਡਿੰਗ ਡਿਵਾਈਸਿਸ, ਡਰਿੱਲ ਨੂੰ ਫੜਨ ਲਈ। ਕਿਸੇ ਵੀ ਧਾਤੂ ਵਿੱਚ ਸਰਾਖ ਦੇ ਲਈ ਇਹ ਜ਼ਰੂਰੀ ਹੈ ਕਿ ਡਰਿੱਲ ਅਤੇ ਕੰਮ ਖੰਡ, ਜਿਹਨੂੰ ਆਪਾਂ ਜੋਬ ਕਹਿੰਦੇ ਹਾਂ, ਪੂਰੇ ਸੰਚਾਰੂ ਰੂਪ ਵਿੱਚ ਪਕੜਿਆ ਜਾਵੇ। ਅਗਰ ਦੋਨੇ ਹੀ ਅਵਸਥਾ ਵਿੱਚ ਥੋੜ੍ਹੀ ਢਿੱਲ ਰਹਿ ਜਾਂਦੀ ਹੈ ਤਾਂ ਦੁਰਘਟਨਾ ਹੋ ਸਕਦੀ ਹੈ, ਕੰਮ ਵਿੱਚ ਵਾਧਾ ਆ ਸਕਦੀ ਹੈ, ਠੀਕ ਹੈ। ਤਾਂ ਜਦੋਂ ਆਪਾਂ ਡਰਿੱਲ, ਬਿੱਟ ਆਪਣਾ ਅਤੇ ਜੋਬ ਦੋਨੇ ਚੰਗੀ ਤਰ੍ਹਾਂ ਫੜੀਆਂ ਹੋਣੀਆਂ ਚਾਹੀਦੀਆਂ ਨੇ, ਦੋਨਾਂ ਵਿੱਚੋਂ ਕੋਈ ਵੀ ਢਿੱਲੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਜੇ ਜੋਬ ਢਿੱਲੀ ਰਹਿ ਗਈ ਤਾਂ ਜੋਬ ਨਿਕਲ ਜੂਗੀ, ਡਰਿੱਲ ਬਿੱਟ ਵੀ ਟੁੱਟ ਸਕਦਾ। ਤਾਂ ਇਹ ਚੀਜ਼ਾਂ ਧਿਆਨ ਰੱਖਣਾ ਵੀ ਦੋਨੇ ਚੀਜ਼ ਪੂਰੀ ਤਰ੍ਹਾਂ ਫੜੀ ਹੋਣੀ ਚਾਹੀਦੀ ਹੈ। ਤਾਂ ਹੁਣ ਡਰਿੱਲ ਨੂੰ ਫੜਨ ਦੀਆਂ ਵਿਧੀਆਂ, ਡਰਿੱਲ ਹੋਲਡਿੰਗ ਡਿਵਾਈਸਿਸ। ਡਰਿੱਲ ਨੂੰ ਪਕੜਨ ਲਈ ਦੋ ਤਰੀਕੇ ਨਾਲ ਆਪਾਂ ਡਰਿੱਲ ਨੂੰ ਫੜਦੇ ਹਾਂ, ਇੱਕ ਹੁੰਦਾ ਡਰਿੱਲ ਚੱਕ, ਇੱਕ ਹੁੰਦਾ ਖੋਲ ਅਤੇ ਸਾਕਿਟ, ਸਲੀਵ ਅਤੇ ਸਾਕਿਟ, ਠੀਕ ਹੈ ਜੀ। ਹੁਣ ਮੈਂ ਫਿਰ ਰਿਪੀਟ ਕਰ ਰਿਹਾ, ਇੱਕ ਵੀਡੀਓ ਬਣਾਈ ਸੀ ਜਿਹਦਾ ਲਿੰਕ ਇਸ ਵੀਡੀਓ ਦੇ ਐਂਡ 'ਤੇ ਦਿੱਤਾ ਹੋਇਆ, ਉਹ ਵੀ ਜ਼ਰੂਰ ਦੇਖਣਾ, ਡਰਿੱਲ ਨਿਊਮਨੀਕੇਚਰ ਦੀ। ਉਸ ਵੀਡੀਓ ਵਿੱਚ ਐਨੀਮੇਸ਼ਨ ਥਰੂ ਮੈਂ ਦਿਖਾਇਆ ਹੋਇਆ ਵੀ ਕਿਵੇਂ ਡਰਿੱਲ ਚੱਕ ਕੰਮ ਕਰਦਾ ਅਤੇ ਕਿਵੇਂ ਸਲੀਵ ਅਤੇ ਸਾਕਟ ਕੰਮ ਕਰਦੇ ਆ। ਹੁਣ ਦੋ ਪ੍ਰਕਾਰ ਦੇ ਜਿਹੜੇ ਹੈਗੇ ਆਪਣੇ ਕੋਲ ਡਰਿੱਲ ਹੁੰਦੇ ਆ, ਸ਼ੈਂਕ ਦੇ ਅਕੋਰਡਿੰਗ, ਸਟੇਟ ਸ਼ੈਂਕ ਅਤੇ ਟੇਪਰ ਸ਼ੈਂਕ। ਜਿਹੜਾ ਤਾਂ ਸਟੇਟ ਸ਼ੈਂਕ ਡਰਿੱਲ ਆ, ਉਹ ਤਾਂ ਡਾਇਰੈਕਟ ਡਰਿੱਲ ਚੱਕ ਦੇ ਵਿੱਚ ਫੜਿਆ ਜਾਂਦਾ। ਜਿਹੜਾ ਟੇਪਰ ਸ਼ੈਂਕ ਡਰਿੱਲ ਆ, ਉਹ ਸਲੀਫ ਅਤੇ ਸਾਕਟ ਦੀ ਮਦਦ ਨਾਲ ਫੜਿਆ ਜਾਂਦਾ। ਤਾਂ ਅੱਗੇ ਆਪਾਂ ਕਰਦੇ ਹਾਂ, ਪਹਿਲਾਂ ਆਪਾਂ ਡਰਿੱਲ ਚੱਕ ਪੜ੍ਹਦੇ ਹਾਂ, ਇਸ ਵਿੱਚ ਇੱਕ ਚਿੱਤਰ ਹੀ ਬਣੇ ਹੋਏ ਨੇ ਜੀ, ਤੁਹਾਨੂੰ ਕਲੀਅਰ ਹੋ ਜੂਗਾ। ਤਾਂ ਡਰਿੱਲ ਚੱਕ ਕੀ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ, ਡੇਸ ਮਸ਼ੀਨ ਦੇ ਉੱਪਰ ਇੱਕ ਡਰਿੱਲ ਚੱਕ ਚੜਿਆ ਹੁੰਦਾ, ਠੀਕ ਹੈ, ਇਹ ਵਾਲਾ ਜਿਹੜਾ ਕਿ ਇੱਥੇ ਫਿੱਟ ਹੁੰਦਾ ਡਰਿੱਲ ਚੱਕ। ਤਾਂ ਡਰਿੱਲ ਚੱਕ ਦੀ ਬਣਾਵਟ ਇਸ ਕਿਸਮ ਦੀ ਹੁੰਦੀ ਹੈ, ਜਿਸ ਵਿੱਚ ਚਾਬੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਨਾਲ ਉਸ ਵਿੱਚ ਬਣੇ ਪਿਨੀਅਨ ਅਤੇ ਡਰਿੱਲ ਚੱਕ ਖੁੱਲ੍ਹ ਜਾਂਦਾ ਹੈ ਜਾਂ ਬੰਦ ਹੋ ਜਾਂਦਾ ਹੈ। ਡਰਿੱਲ ਚੱਕ ਵਿੱਚ ਇੱਕ ਆਰਬਰ ਇਸ ਮਸ਼ੀਨ ਦੇ ਸਪਿੰਡਲ ਵਿੱਚ ਫਿੱਟ ਕੀਤਾ ਜਾਂਦਾ ਹੈ। ਸਮਾਨਾਂਤਰ ਸਿੱਧੀ ਸ਼ੈਂਕ ਵਾਲੇ ਡਰਿੱਲ ਨੂੰ ਡਰਿੱਲ ਚੱਕ ਵਿੱਚ ਪਕੜ ਕੇ ਕੰਮ ਕੀਤਾ ਜਾਂਦਾ ਹੈ। ਆਰਬਰ ਦੇ ਸਪਿੰਡਲ ਵਿੱਚ ਸੈਲਫ ਪਕੜ ਟੇਪਰ, ਸੈਲਫ ਹੋਲਡਿੰਗ ਟੇਪਰ ਅਰਥਾਤ ਮੋਰਸ ਟੇਪਰ ਦੀ ਬਣੀ ਹੁੰਦੀ ਹੈ। ਤਾਂ ਜਿਹੜਾ ਡਰਿੱਲ ਚੱਕ ਆ, ਉਹ 'ਚ ਇੱਕ ਪਿਨੀਅਨ ਲੱਗਿਆ ਹੁੰਦਾ, ਗੇਅਰ ਹੁੰਦਾ ਅੰਦਰ, ਤਾਂ ਉਹ ਆਪਾਂ ਇੰਨਾ ਡੀਪਲੀ ਨਹੀਂ ਜਾਂਦੇ। ਤਾਂ ਇੱਕ ਚਾਬੀ ਜਿਹਨੂੰ ਤੁਸੀਂ ਡਰਿੱਲ ਕੀ ਕਹਿ ਦਿੰਦੇ ਹੋ, ਚੱਕ ਕੀ, ਉਹਦੇ ਨਾਲ ਇਹ ਖੁੱਲ੍ਹ ਜਾਂਦਾ ਅਤੇ ਇਸ ਤੋਂ ਤੁਸੀਂ ਡਰਿੱਲ ਨੂੰ ਚੱਕ ਦੇ ਵਿੱਚ ਫੜ ਕੇ ਚਾਬੀ ਥਰੂ ਟਾਈਟ ਕਰ ਦਿੰਦੇ ਹੋ। ਅਤੇ ਜਿਹੜਾ ਇਹਦਾ ਅੱਗੇ ਆਰਬਰ ਆ, ਇੱਥੇ ਸ਼ੋਅ ਨਹੀਂ ਹੋਇਆ, ਬਣਾਇਆ ਨਹੀਂ ਹੋਇਆ, ਇੱਥੇ ਆਰਬਰ ਬਣਿਆ ਹੁੰਦਾ ਅੱਗੇ, ਜਿਹੜਾ ਇੱਥੇ ਮਸ਼ੀਨ ਦੇ ਵਿੱਚ ਫਿੱਟ ਹੁੰਦਾ, ਉਹਦੇ ਜਿਹੜਾ ਟੇਪਰ ਦਿੱਤਾ ਹੁੰਦਾ ਉਹ ਮੋਰਸ ਪੇਪਰ ਹੁੰਦਾ। ਇੱਕ ਗੱਲ ਦਾ ਧਿਆਨ ਰੱਖਿਓ, ਜਿੰਨੇ ਵੀ ਟੇਪਰ ਨੇ ਆਪਣੇ ਲੇਥ ਦੇ ਵਿੱਚ ਹੋਵੇ, ਬੇਸ਼ੱਕ ਆਪਣੇ ਡਰਿਲਿੰਗ ਮਸ਼ੀਨ ਦੇ ਆਰਬਰ 'ਤੇ ਹੋਵੇ ਜਾਂ ਸਲੀਪ 'ਤੇ ਹੋਵੇ ਜਾਂ ਤੁਹਾਡੇ ਟੇਪਰ ਸ਼ੈਂਕ ਡਰਿੱਲ 'ਤੇ, ਉਹ ਸਾਰੇ ਮੋਰਸ ਟੇਪਰ ਹੁੰਦੇ। ਇਹ ਵੀ ਇੱਕ ਕੁਸ਼ਚਨ ਆਉਂਦਾ ਵੀ ਤੁਹਾਨੂੰ ਕਿਹੜਾ ਟੇਪਰ ਦਿੱਤਾ ਜਾਂਦਾ, ਡਰਿੱਲ ਬਿੱਟ ਉੱਪਰ ਕਿਹੜਾ ਟੇਪਰ ਹੁੰਦਾ, ਮੋਰਸ ਟੇਪਰ ਹੁੰਦਾ, ਜੌਨਸਨ ਟੇਪਰ ਹੁੰਦਾ, ਤਾਂ ਤੁਹਾਡਾ ਆਨਸਰ ਕੀ ਆ, ਮੋਰਸ ਟੇਪਰ, ਠੀਕ ਹੈ ਜੀ। ਤਾਂ ਇਹ ਆਪਣੀ ਡਰਿਲਿੰਗ ਮਸ਼ੀਨ ਹੈ, ਇਹ ਚੱਕ ਹੈਗਾ, ਇੱਥੋਂ ਤੁਸੀਂ ਚਾਬੀ ਨਾਲ ਖੋਲ੍ਹ ਕੇ ਡਰਿੱਲ, ਜਿਹੜਾ ਸਟੇਟ ਸ਼ੈਂਕ ਡਰਿੱਲ ਹੈ, ਦੇਖੋ ਬਿਲਕੁਲ ਸਟੇਟ ਹੈ ਇਹ, ਆਹ ਜਿਹੜਾ ਸ਼ੈਂਕ ਇਹਦਾ ਇੰਨਾ ਕੁ ਸ਼ੈਂਕ ਹੁੰਦਾ, ਬਿਲਕੁਲ ਸਟੇਟ ਆ, ਇਹ ਡਰਿੱਲ ਚੱਕ ਵਿੱਚ ਫੜਿਆ ਜਾਂਦਾ। ਉਸ ਤੋਂ ਬਾਅਦ ਆ ਜਾਂਦਾ ਟੇਪਰ ਸਲੀਵ ਅਤੇ ਸਾਕਟ। ਟੇਪਰ ਸਲੀਵ ਜਾਂ ਸਾਕਟ ਵਿੱਚ ਮੋਰਸ ਦਾ ਟੇਪਰ ਹੁੰਦਾ ਹੈ, ਸਾਨੂੰ ਪਹਿਲਾਂ ਹੀ ਕਿਹਾ ਵੀ ਜਿੰਨੇ ਵੀ ਟੇਪਰ ਹੁੰਦੇ ਨੇ ਆਪਣੇ ਸਾਰੇ ਮੋਰਸ ਟੇਪਰ ਹੁੰਦੇ ਨੇ, ਠੀਕ ਹੈ, ਜੋ ਇੱਕ ਸੈਲਫ ਹੋਲਡਿੰਗ ਡਿਵਾਈਸ ਹੁੰਦੀ ਹੈ। ਮੋਰਸ ਟੇਪਰ ਹਮੇਸ਼ਾ ਡਰਿੱਲ ਦੇ ਲਈ MT 1 ਤੋਂ MT 5 ਤੱਕ ਹੁੰਦੇ ਸਾਈਜ਼ਾਂ ਵਿੱਚ ਹੁੰਦੀ ਹੈ। ਮਤਲਬ ਮੋਰਸ ਟੇਪਰ ਕੀ ਹੁੰਦੇ ਨੇ,
ਮੋਸਟ ਪੇਪਰ 1, ਮੋਸਟ ਪੇਪਰ 2, ਮੋਸਟ ਪੇਪਰ 3, ਮੋਸਟ ਪੇਪਰ 4, ਮੋਸਟ ਪੇਪਰ 5 ਪ੍ਰਕਾਰ ਦੇ ਸਾਈਜ਼ਾਂ ਵਿੱਚ ਆਉਂਦੇ ਹਨ। ਪੇਪਰ ਦਾ ਕੋਈ ਫਰਕ ਨਹੀਂ ਹੁੰਦਾ, ਸਿਰਫ ਸਾਈਜ਼ ਦਾ ਫਰਕ ਹੁੰਦਾ। ਜੇ ਸਾਈਜ਼ ਛੋਟਾ ਗਾ ਵੱਡਾ ਗਾ ਤਾਂ MT1 ਆ, ਜਿਵੇਂ ਜਿਵੇਂ ਤਾਂ ਅਲੱਗ ਅਲੱਗ ਮੋਸਟ ਪੇਪਰ ਦੇ ਅਲੱਗ ਅਲੱਗ ਸਾਈਜ਼ ਹੁੰਦੇ ਨੇ, ਉਹ ਸਿਰਫ ਲੈਂਥ ਦਾ ਫਰਕ ਪੈ ਜਾਂਦਾ ਪੇਪਰ ਦੇ। ਮਤਲਬ ਆਹ ਵਾਲੀ ਇਹ ਸਾਈਜ਼ ਦਾ ਫਰਕ ਹੁੰਦਾ। ਮੋਸਟ ਪੇਪਰ ਜਿਵੇਂ 1, 2, 3 ਹੈ, 1 ਦਾ ਹੋਰ ਸਾਈਜ਼ ਹੋਊਗਾ, 2 ਦਾ ਹੋਰ ਹੋਊਗਾ, 3 ਦਾ ਹੋਰ ਹੋਊਗਾ, 4 ਦਾ ਹੋਰ ਹੋਊਗਾ, 5 ਦਾ ਹੋਰ ਹੋਊਗਾ। ਤਾਂ 5 ਪ੍ਰਕਾਰ ਦੇ ਪੇਪਰ ਹੁੰਦੇ ਆ ਆਪਣੇ ਜਿਹੜੇ ਵਰਤੇ ਜਾਂਦੇ ਨੇ। ਇਹ ਯੁਕਤੀ ਕੇਵਲ ਟੇਪਰ ਸ਼ੈਂਕ ਟਵਿਸਟ ਡਿੱਲ ਦੇ ਲਈ ਹੀ ਵਰਤੀ ਜਾਂਦੀ ਹੈ। ਸਲੀਪ ਅਤੇ ਟੇਪਰ ਸਾਕਟ ਕਾਹਦੇ ਵਾਸਤੇ ਵਰਤਿਆ ਨੇ? ਟੇਪਰ ਸ਼ੈਂਕ ਡਰਿੱਲ ਵਾਸਤੇ। ਸਟੇਟ ਸ਼ੈਂਕ ਵਾਸਤੇ ਡਰਿੱਲ ਚੱਕ ਵਰਤਿਆ ਜਾਂਦਾ, ਟੇਪਰ ਸ਼ੈਂਕ ਵਾਸਤੇ ਸਲੀਪ ਅਤੇ ਸਾਕਟ ਵਰਤੇ ਜਾਂਦੇ ਆ। ਇਹ ਅਗਰ ਟੇਪਰ ਸ਼ੈਂਕ ਟਵਿਸਟ ਡਰਿੱਲ ਦੇ ਸਾਈ ਅਤੇ ਸਪਿੰਡਰ ਦੇ ਸਾਈ ਵਿੱਚ ਕੋਈ ਅੰਤਰ ਹੁੰਦਾ ਹੈ ਤਾਂ ਉਸ ਅੰਤਰਾਲ ਨੂੰ ਖਤਮ ਕਰਨ ਦੇ ਲਈ ਡਰਿੱਲ ਦੇ ਸ਼ੈਂਕ ਦੇ ਉੱਪਰ ਸਲੀਪ ਦੀ ਵਰਤੋਂ ਕੀਤੀ ਜਾਂਦੀ ਹੈ। ਮਸ਼ੀਨ ਸਪਿੰਡਲਾਂ ਵਿੱਚ ਡਰਿੱਲ ਟੇਪਰ ਸ਼ੈਂਕ ਵੱਡਾ ਹੋਵੇ ਤਾਂ ਟੇਪਰ ਸਾਕਟ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਤਾਂ ਕਹਿਣ ਦਾ ਮਤਲਬ ਕੀ ਹੈ, ਇਹ ਵਾਲੀ ਸਲੀਪ ਹੈਗੀ, ਇਹ ਡਾਇਰੈਕਟ ਆ ਜਿਹੜਾ ਟੇਪਰ ਸ਼ੈਂਕ ਡਰਿੱਲ ਹੈ, ਡਾਇਰੈਕਟ ਤੁਹਾਡਾ ਮਸ਼ੀਨ ਦੇ ਵਿੱਚ ਚੜ੍ਹਦਾ। ਹੁਣ ਮੰਨ ਲਓ ਇਹਦਾ ਸਾਈਜ਼ ਛੋਟਾ ਗਾ, ਠੀਕ ਹੈ, ਇਹਦਾ ਸਾਈਜ਼ ਛੋਟਾ ਗਾ, ਇਹ ਨਹੀਂ ਪੈ ਰਿਹਾ ਮਸ਼ੀਨ ਦੇ ਵਿੱਚ, ਨਹੀਂ ਚੜ੍ਹ ਰਿਹਾ, ਤਾਂ ਇਹਨੂੰ ਆਪਾਂ ਸਲੀਪ ਦੇ ਵਿੱਚ ਪਾ ਲਾਂਗੇ। ਸਲੀਪ ਅਲੱਗ ਅਲੱਗ ਸਾਈਜ਼ ਦੀਆਂ ਸਲੀਵਸ ਹੁੰਦੀਆਂ ਨੇ, ਠੀਕ ਹੈ, ਇਹ ਸਲੀਵ ਦੇ ਵਿੱਚ ਪੈ ਜੂਗਾ ਅਤੇ ਸਲੀਵ ਨੂੰ ਅੱਗੇ ਆਪਾਂ ਇਹਦੇ ਵਿੱਚ ਪਾ ਲਾਂਗੇ, ਸਿੱਧਾ ਸਪਿੰਡਲ ਦੇ ਵਿੱਚ ਫਿੱਟ ਕਰ ਦਾਂਗੇ ਇਹ ਸਪਿੰਡਲ। ਜੇਕਰ ਸਾਈਜ਼ ਦਾ ਫਰਕ ਰਹਿੰਦਾ, ਹਜੇ ਵੀ ਫਰਕ ਦਾ, ਸਲੀਵ ਵੀ ਹੈ ਨਹੀਂ, ਤਾਂ ਫਿਰ ਆਪਾਂ ਕੀ ਕਰਦੇ ਹਾਂ, ਇੱਕ ਸਾਕਟ ਪਾ ਲੈਂਦੇ ਹਾਂ, ਸਾਕਟ ਦੀ ਵਰਤੋਂ ਕਰਦੇ ਹਾਂ, ਠੀਕ ਹੈ ਜੀ। ਤਾਂ ਇਹ ਚੀਜ਼ ਜਿਹੜੇ ਸਲੀਵ ਅਤੇ ਸਾਕਟ ਨੇ, ਸਿਰਫ ਇਹ ਇਹਨਾਂ ਦਾ ਕੰਮ ਦੋਨਾਂ ਦਾ ਇਹੀ ਹੁੰਦਾ ਵੀ ਜੇ ਸਾਈਜ਼ ਨਹੀਂ ਸਿੱਧਾ ਡਾਇਰੈਕਟ ਨਹੀਂ ਚੜ੍ਹ ਰਿਹਾ ਤੁਹਾਡਾ ਟਵਿਸਟ ਡਰਿੱਲ, ਤਾਂ ਆਪਾਂ ਸਲੀਵ ਦੇ ਸਾਕਟ ਦੀ ਮਦਦ ਨਾਲ ਸਪਿੰਡਲ ਵਿੱਚ ਪਾ ਸਕਦੇ ਹਾਂ। ਸਾਵਧਾਨੀਆਂ, ਇਹ ਬਹੁਤ ਜ਼ਰੂਰੀ ਹੈ ਵੀ ਡਰਿੱਲ ਚੱਕ ਅਤੇ ਸਲੀਵ ਦਾ ਪ੍ਰਯੋਗ ਕਰਦੇ ਸਮੇਂ ਜਿਹੜੀਆਂ ਨੀਚੇ ਦੋ ਸਾਵਧਾਨੀਆਂ ਲਿਖੀਆਂ, ਇਹ ਜ਼ਰੂਰ ਧਿਆਨ ਦੇਣਾ। ਸਾਕਟ ਜਾਂ ਸਲੀਵ ਵਿੱਚ ਡਰਿੱਲ ਪਕੜਦੇ ਸਮੇਂ ਜਿਹੜਾ ਟੈਂਕ ਦਾ ਹਿੱਸਾ ਉਹ ਬਿਲਕੁਲ ਸਿੱਧਾ ਪ੍ਰਵੇਸ਼ ਹੋਣਾ ਚਾਹੀਦਾ। ਆਹ ਵਾਲਾ ਟੈਂਕ, ਆਹ ਵਾਲਾ ਪਾਰਟ, ਆਹ ਇਹ ਵਾਲੇ ਪਾਰਟ ਕੀ ਨੇ, ਟੈਂਕ ਨੇ। ਇਹ ਜਦੋਂ ਸਿੱਧਾ ਪ੍ਰਵੇਸ਼, ਮਤਲਬ ਜਿਵੇਂ ਇਹਦੀ ਹੁਣ ਪੋਜੀਸ਼ਨ ਹੈ, ਆਹ ਹੋਲ ਦੇ ਹਿਸਾਬ ਨਾਲ ਇਹ ਬਿਲਕੁਲ ਸਿੱਧਾ ਜਾਣਾ ਚਾਹੀਦਾ। ਜੇ ਟੇਢਾ ਵਿੰਗਾ ਜਾਊਗਾ ਤਾਂ ਤੁਹਾਡੀ ਜਿਹੜੀ ਹੈਗੀ ਆ ਵਾਈਬ੍ਰੇਸ਼ਨ ਆਊਗੀ ਜੌ ਦੇ ਉੱਪਰ, ਅਤੇ ਇਸਨੂੰ ਕੱਢਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਫਿਰ। ਦੂਸਰਾ, ਸਰੀਖਣ ਕਰਨ ਲਈ ਡਰਿੱਲ ਨੂੰ ਨਿਕਾਲਣ ਵਿੱਚ ਆਸਾਨੀ ਰਹਿੰਦੀ ਹੈ ਅਤੇ ਡਰਿੱਲ ਸਿੱਧਾ ਚੱਲਦਾ ਹੈ। ਉਸ ਤੋਂ ਬਾਅਦ ਆ ਜਾਂਦਾ ਡਰਿੱਲ ਨੂੰ ਚੁਰਾਉਣ ਦਾ ਤਰੀਕਾ। ਕਦੇ ਵੀ ਡਰਿੱਲ ਨੂੰ ਜਿਹੜਾ ਟੇਪਰ ਸ਼ੈਂਕ ਡਰਿੱਲ ਆ, ਦੇਖੋ ਸਟੇਟ ਸ਼ੈਂਕ ਤਾਂ ਸਿੱਧਾ ਡਰਿੱਲ 'ਚ ਕੱਸਿਆ ਗਿਆ, ਉਹਨੂੰ ਤਾਂ ਆਪਾਂ ਟਾਈਟ ਕਰਨਾ ਨਹੀਂ, ਚਾਬੀ ਨਾਲ ਕਰ ਦੇਣਾ। ਜਿਹੜਾ ਟੇਪਰ ਸ਼ੈਂਕ ਆ ਉਹਨੂੰ ਟਾਈਟ ਕਰਨ ਦੇ ਲਈ ਆਪਾਂ ਨੂੰ ਨੀਚੋਂ ਸੱਟ ਲਗਾਉਣੀ ਪੈਂਦੀ ਹੈ, ਤਾਂ ਉਹ ਤੁਸੀਂ ਹੈਮਰ ਨਹੀਂ ਯੂਜ਼ ਕਰਨਾ, ਠੀਕ ਹੈ, ਹੈਮਰ ਨਾਲ ਡਰਿੱਲ ਥੱਲੋਂ ਜਿਹੜਾ ਹੈਗਾ ਉਹ ਖਰਾਬ ਹੋ ਜਾਊਗਾ। ਜਾਂ ਤੁਸੀਂ ਪਲਾਸਟਿਕ ਹੈਮਰ ਯੂਜ਼ ਕਰ ਸਕਦੇ ਨੀਚੇ ਉਹਦੇ, ਜਾਂ ਤੁਸੀਂ ਇੱਕ ਲੱਕੜ ਦਾ ਟੁਕੜਾ ਰੱਖ ਕੇ ਉੱਪਰੋਂ ਪ੍ਰੈਸ਼ਰ ਪਾ ਦਿਉ ਹੈਂਡਲ ਦੇ ਨਾਲ, ਉਹ ਨੀਚੇ ਨੂੰ ਆਊਗਾ ਆਪਣੇ ਆਪ, ਜਦੋਂ ਨੀਚੇ ਨੂੰ ਸਪਿੰਡਰ ਨੀਚੇ ਨੂੰ ਆਊਗਾ ਥੱਲੇ ਫੋਰਸ ਲੱਗੂਗੀ, ਆਪਣੇ ਆਪ ਜਿਹੜਾ ਡਰਿੱਲ ਆ ਤੁਹਾਡਾ ਉਹ ਟਾਈਟ ਹੋ ਜਾਊਗਾ, ਕਿਉਂਕਿ ਸੈਲਫ ਹੋਲਡਿੰਗ ਡਿਵਾਈਸ ਹੁੰਦੀ ਹੈ, ਆਪਣੇ ਆਪ ਹੋਲਡ ਹੋ ਜਾਂਦਾ ਔਰ ਵਿੱਚ ਰੋਟੇਟ ਨਹੀਂ ਕਰਦਾ ਹੈਗਾ, ਤਾਂ ਕਦੇ ਵੀ ਹੈਮਰ ਦਾ ਪ੍ਰਯੋਗ ਨਹੀਂ ਕਰਦਾ। ਤੋ ਥੈਂਕਸ ਤੁਸੀਂ ਵੀਡੀਓ ਦੇਖਣ ਲਈ, ਅਤੇ ਇਹ ਜਿਹੜਾ ਲਿੰਕ ਆ ਮੇਰਾ, ਇਹ ਤੁਸੀਂ ਇੱਥੇ ਸਿੱਧਾ ਸਰਚ ਯੂਟਿਊਬ 'ਤੇ ਸਰਚ ਮਾਰ ਸਕਦੇ ਹੋ ਡਰਿੱਲ ਬੇਟਨ ਨਵਨੀ ਕੇਚਰ ਬੈ ਸੁਖਵਿੰਦਰ ਸਿੰਘ, ਤਾਂ ਇਹ ਆਜੂਗਾ ਤੁਹਾਨੂੰ। ਜੇਕਰ ਤੁਸੀਂ ਡਰਿੱਲ ਬੇਟ ਦਾ ਨਵਨੀ ਕੇਚਰ ਦੇਖਣਾ ਜੋ ਕਿ ਕੈਨੀਮੇਸ਼ਨ ਥਰੂ ਦਿਖਾਇਆ ਹੋਇਆ, ਅਤੇ ਜਿੰਨੇ ਤੁਹਾਡੇ ਐਂਗਲ ਵਰਤੇ ਜਾਂਦੇ ਡਰਿੱਲ 'ਚ, ਕਟਿੰਗ ਐਂਗਲ, ਪੁਆਇੰਟ ਐਂਗਲ, ਕਲੀਅਰੈਂਸ ਐਂਗਲ, ਠੀਕ ਹੈ, ਉਹਨਾਂ ਦੇ ਕੀ ਫਾਇਦੇ ਨੇ, ਕਿੱਥੇ ਕਿੱਥੇ ਉਹ ਐਂਗਲ ਵਰਤੇ ਜਾਂਦੇ ਨੇ, ਉਹ ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ। ਅਤੇ ਉਸ ਦੇ ਵਿੱਚ ਟੇਪਰ ਸ਼ੈਂਕ ਡਰਿੱਲ, ਸਟੇਟ ਸ਼ੈਂਕ ਡਰਿੱਲ, ਉਹ ਵੀ ਬਹੁਤ ਚੰਗੀ ਤਰ੍ਹਾਂ ਡਿਸਕ੍ਰਾਈਬ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਧੰਨਵਾਦ।